ਸਤਿ ਸ਼੍ਰੀ ਅਕਾਲ ਦੋਸਤੋ। ਸਭ ਤੋਂ ਪਹਿਲਾਂ ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਦੋਸਤੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਕਿ PSSB ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦਾ ਰਿਜ਼ਲਟ ਆਇਆ। ਆਪਾਂ ਉਸ ਦੇ ਬਾਰੇ ਗੱਲ ਕਰਦੇ ਹਾਂ ਜੋ ਕਿ ਇਸ ਦੀ ਐਕਸਪੈਕਟਡ ਕੱਟ ਆਫ ਰਹੇਗੀ ਫॉर ਟਾਈਪਿੰਗ ਟੈਸਟ, ਜੋ ਕਿ ਜਰਨਲ ਵਾਸਤੇ ਜਿਨ੍ਹਾਂ ਦੇ ਨੰਬਰ 70 ਤੋਂ ਪਲੱਸ ਹਨ ਉਹਨਾਂ ਨੂੰ ਟਾਈਪਿੰਗ ਟੈਸਟ ਵਾਸਤੇ ਬੁਲਾਇਆ ਜਾਵੇਗਾ, ਅਤੇ ਜੋ SCPC ਹਨ ਜਿਨ੍ਹਾਂ ਦੇ ਮਾਰਕਸ 66 67 ਤੋਂ ਪਲੱਸ ਨੇਗੇ ਉਹਨਾਂ ਨੂੰ ਟਾਈਪਿੰਗ ਟੈਸਟ ਵਾਸਤੇ ਬੁਲਾਇਆ ਜਾ ਸਕਦਾ ਹੈ। ਤੁਸੀਂ ਆਪਣੀ ਟਾਈਪਿੰਗ ਟੈਸਟ ਦੀ ਤਿਆਰੀ ਰੱਖੋ। ਪੰਜਾਬ ਦੇ ਪੇਪਰਾਂ ਦੀ ਅਪਡੇਟ ਲੈਣ ਲਈ ਅਤੇ ਤਿਆਰੀ ਕਰਨ ਲਈ ਚੈਨਲ ਸਬਸਕ੍ਰਾਈਬ ਕਰ ਲਵੋ। ਸਭ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਲਦ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ।